बिस्मिल्लाहिर्रहमानिर्रहीम। अस्सलाम वालेकुम। तमाम दोस्तों ਨੂੰ ਰੈਕਸ ਕਿਚਨ ਵਿੱਚ खुश आमदीद। ਅੱਜ ਅਸੀਂ ਬਣਾਵਾਂਗੇ ਆਲੂ ਦੀਆਂ ਟਿੱਕੀਆਂ, ਆਲੂ ਦੇ ਕਬਾਬ। ਅੱਜ ਮੈਂ ਤੁਹਾਨੂੰ ਦੱਸਦਾ ਹਾਂ ਕਿ ਬਾਜ਼ਾਰ ਦੇ ਮਜ਼ੇ ਵਾਲੀਆਂ ਆਲੂ ਦੀਆਂ ਟਿੱਕੀਆਂ ਘਰ 'ਚ ਕਿਸ ਤਰ੍ਹਾਂ ਬਣਾਈਆਂ ਜਾ ਸਕਦੀਆਂ। ਇਹਦੇ ਵਾਸਤੇ ਸਾਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਜ਼ਰਾ ਉਹ ਦੇਖੋ। 800 ਗ੍ਰਾਮ ਆਲੂ ਮੈਂ ਬੋਇਲ ਕਰ ਲਿਆ, ਥੋੜ੍ਹਾ ਜਿਹਾ ਹਰਾ ਧਨੀਆ, ਪੁਦੀਨੇ ਦੇ ਪੱਤੇ ਤੇ ਬਰੀਕ ਬਰੀਕ ਕੱਟੀਆਂ ਹੋਈਆਂ 2-3 ਹਰੀਆਂ ਮਿਰਚਾਂ, 1 ਚਮਚ ਲਾਲ ਮਿਰਚ, 1 ਚਮਚ ਨਮਕ, ਅੱਧੀ ਚਮਚ ਹਲਦੀ ਦੀ, 1 ਚਮਚ ਕਾਲੀ ਮਿਰਚ ਦਾ, 1 ਚਮਚ ਧਨੀਆ ਪਾਊਡਰ, 1 ਚਮਚ ਜ਼ੀਰਾ ਪਾਊਡਰ ਤੇ 1 ਚਮਚ ਗਰਮ ਮਸਾਲੇ ਦਾ। 2 ਅੰਡੇ ਇਸ ਤਰ੍ਹਾਂ ਫੈਂਟ ਲੈਣੇ ਤੇ ਹੁਣ ਅਸੀਂ ਇਹਨਾਂ ਸਾਰੇ ਮਸਾਲੇ ਨੂੰ ਇੱਕ ਜਗ੍ਹਾ ਤੇ ਪਾ ਕੇ ਤੇ ਅੱਛੀ ਤਰ੍ਹਾਂ ਮਿਕਸ ਕਰਨਾ ਹੈ। ਆਲੂਆਂ ਨੂੰ ਹੱਥ ਨਾਲ ਵੀ ਮੈਸ਼ ਕਰ ਸਕਦੇ ਹੋ, ਅਗਰ ਤੁਹਾਡੇ ਕੋਲ ਮੈਸ਼ਰ ਹੈਗਾ ਤਾਂ ਤੁਸੀਂ ਉਹਦੇ ਨਾਲ ਵੀ ਮੈਸ਼ ਕਰ ਸਕਦੇ ਹੋ। ਸਾਰੇ ਮਸਾਲੇ ਅੱਛੀ ਤਰ੍ਹਾਂ ਮਿਕਸ ਕਰ ਲੈਣੇ ਤੇ ਉਸ ਤੋਂ ਬਾਅਦ ਫਿਰ ਇਹਦੀਆਂ ਟਿੱਕੀਆਂ ਬਣਾ ਲੈਣੀਆਂ। ਇਸ ਤਰ੍ਹਾਂ ਦਰਮਿਆਨੇ ਸਾਈਜ਼ ਦੀਆਂ ਟਿੱਕੀਆਂ ਬਣਾ ਲਓ, ਨਾ ਜ਼ਿਆਦਾ ਬੜੀਆਂ ਹੋਣ ਨਾ ਜ਼ਿਆਦਾ ਛੋਟੀਆਂ ਹੋਣ, ਦਰਮਿਆਨਾ ਸਾਈਜ਼ ਅੱਛਾ ਲੱਗਦਾ ਹੈ। ਤੇ ਹੁਣ ਅਸੀਂ ਇਹਨੂੰ ਫਰਾਈ ਕਰਾਂਗੇ। ਤੇਲ ਗਰਮ ਕਰੋ ਤੇ ਅੰਡੇ ਦਾ ਕੋਟ ਕਰਕੇ ਤੇ ਟਿੱਕੀਆਂ ਜਿਹੜੀਆਂ ਉਹ ਤੁਸੀਂ ਫਰਾਈ ਕਰਨੀਆਂ ਸ਼ੁਰੂ ਕਰੋ। ਹਲਕੀ ਅੱਗ ਤੇ ਟਿੱਕੀਆਂ ਫਰਾਈ ਕਰਨੀਆਂ। बस 1-2 दफ़ा पलट के तो टिक्कियाँ साड़ियाँ बिल्कुल तैयार हो गई। देखो बहुत प्यारा कलर बनया, बहुत अच्छा टेस्ट है। घर च ज़रूर ट्राई करना, वीडियो नू लाइक करना, चैनल नू सबसक्राइब कर देना। बहुत शुक्रिया। अस्सलाम वालेकुम।